بسم اللہ الرحمن الرحیم، السلام علیکم دوستو، میں تھوڑا ہوسٹ غلام اسفر سندھو، تو تسی دیکھ رہے ہو میرا یوٹیوب چینل سندھو پی کے۔ دوستو اج میں اپنے پاکستان دے ایک ایسے ہیرو کول موجود ہاں جن نے کہ ساڈے ملک دیاں دو جنگاں لڑیاں نے، 1965 جنگ تے 1971 دی، تے آؤ انہاں نال اپاں گل بات کرنے ہیں۔ تو امید کرنا کہ تمہیں اج دی ویڈیو پسند آئے گی، اگر میری ویڈیو تمہیں پسند آئے تو تسی میرے چینل سبسکرائب کرنا، لائک کرنا تو شیئر کرنا، بیل آئیکن کلک کرنا تاکہ ہر ایک آنے والی نئی ویڈیو کا نوٹیفکیشن تک بار وقت پہنچتا رہے۔ تو آؤ کرنے اپنی ویڈیو کا آغاز۔ السلام علیکم۔ وعلیکم السلام۔ بابا جی، سب تو پہلے اپنا نام دسو۔ نذیر احمد۔ یہ دسو بھائی، تسی کیڑیاں کیڑیاں جنگاں لڑیاں نے؟ میں سن 1965 دی لڑی اور 71 دی لڑی۔ اچھا، تسی کدوں بھرتی ہوئے؟ 1963 دے وچ بھرتی ہوئے، 15-5 63 نو۔ کیڑے ضلع چ تسی بھرتی ہوئے سی؟ بھرتی ملتان چ، اس وقت ملتان سی یہ ضلع، گھروں اتھوں ہو کے گیا پنڈ چ۔ اچھا، کیڑا فوج، فوج دا کیڑا محکمہ سی تہاڈا؟ محکمہ انفنٹری پیدل فوج۔ اچھا، یہ دسو بھی تہانوں یہ فوج وال کیویں شوق پیدا ہویا سی؟ والدین دی خواہش سی تسی آپ گئے سی؟ نہیں، نہ والدین دی خواہش سی، نہ میری تعلیم آندی سی کہ بھی کچھ کر۔ اچھا، تے میں مال دے وچ ستا سا، آلی دے وچ جڑا باہر بن دے۔ میری اے 2 بجے دے قریب آ کھلی، میں آخیا اللہ میاں میں پڑھیا بھی تو تمہیں نوکری تو کوئی نہیں دیتی۔ اللہ میاں نے فوراً میرا اجالا کر دیتا، فوجی جڑے نکرا تے پی ٹی چو بھجے پھر دے محکمہ، ادو ہی اللہ نے مین عطا کر دیتا۔ تعلیم کنی سی؟ انڈر میٹرک۔ اچھا، تے میں پھر میرے بھرا نے آخیا تو اج خراس پینا، آٹا پیسنا۔ میں آٹے سے جوگ لے کے آیا تو پرتی والے آ گئے، انہوں نے مینو آخیا پرتی ہونا ہے، میں آخیا جی بشارت تو مینو رات ہی آ گئی۔ میں آخیا جی پنڈا میں آ کے پرتی کر دے؟ جی۔ میں آخیا ہاں جی، آخیا اترو نا ذرا فارم لے لو، سائن کر دو۔ میں سائن کر دے، انہوں نے مینو کاغذ دے تو بخانے والے رپورٹ کرو بس۔ اچھا، اسی دن تسی ڈیوٹی تے چلے گئے؟ ہاں، میں اسی دن شام نو آٹا پی کے بھرا نو ڈیزرٹ مارے آٹا دیتا، 10 روپیے گھروں چکے، چادر چکی، کھانے والے چڑھتا ہو گیا تو چلا گیا۔ اچھا، پھر کتنا عرصہ تسی نوکری کی تھی؟ میں جی 16 سال عرصہ نوکری کی تھی۔ کتنے کتنے پھر تسی تعینات رہے؟ میں تعینات جی لڑائی دے دوران کھیم کرن لاہور ایریا۔ اچھا، اس تو بعد میں چلا گیا سیالکوٹ، سیالکوٹ تو بعد پشاور، پشاور کوٹہ لندی کوتل بنو، مطلب مختلف جگہ، حیدرآباد کراچی، سارے مطلب پاکستان تو آڈر راؤنڈ کڈیا میں۔ اچھا، ہوں تسی ساڈے ناظرین نو جڑیاں جڑیاں جنگاں لڑیاں نے او دے متعلق دسو تے اپنا جذبہ اظہار کرو، کس طرح کس طرح تسی لڑیاں؟ 65 دی جنگ میں کھیم کرن لڑی۔ اچھا، اس وقت ساڈی اتنی کمی سی ہتھیاراں دے وچ کہ کمزور ترین ہتھیار سانو حصے چ آیا سی انڈیا دی طرفوں، 5 سانو ٹینک ملے اور 5 جہاز ملے، 4 توپاں ملیاں، اے ساڈے کول لڑائی دا سامان سی۔ مارک 4 رائفلاں جنہاں نوں اج کل کوئی پوچھدا ہی نہیں، او رائفلاں سانو دتیاں، او دے نال اساں جڑے آ انڈیا دے بڑے جہاز جڑے سٹے، کم سے کم اسی 100-150 جہاز سٹیا۔ عالم ساڈا جڑا پائلٹ سی نا، انہاں پنکھڑا جہازاں نال انہیں انڈیا دے 126 جہاز تہس نہس کر دتے۔ اچھا، اور ساری پروٹیکشن واسطے ساڈے کول جہاز بھی نہیں سی کہ ساری سپاہ لگی آ ساری کوئی پروٹیکشن کرے، کوئی پروٹیکشن نہیں، اسی اینا اپنی رائفلاں نال ہی ڈرا دھمکا کے انہوں دبی پھر دے سی، اسی اوہدا کھانا خراب۔ تہاڈے کول ہتھیار کوئی نہیں سی لیکن تہاڈے کول ایک جذبہ سی۔ جذبہ سی، ایمانی جذبے نے اتنا تہس نہس انڈیا نوں کر دتا۔ انڈیا تے آیا سی کہ پاکستان میں ہڑپ کر لاں گا۔ 17 دن دی جنگ چ انڈیا نوں منہ دی کھانی پئی اور وہ گیا واپس۔ تسی پھر کیڑے کیڑے محاذ تے لڑے سی؟ اے کھیم کرن محاذ تے میں رہا، سن پینڈ کھیم کرن تھا، پنڈ اپنا دوسرا را انڈیا دا ایک مینوں سی یاد ہون بھلیا اگے آ، تے اوتھے میں رہا۔ اچھا، جدوں روئی نالا سی جدوں یہ جنگ لگی ہوندی سی، ہاں دونوں سائڈاں تو توپ گولے چل رہے سی، چل رہی ہیں سی، تانوں خوف نہیں سی آندا؟ نہ کوئی نہیں، پہلے مینوں خوف آیا تے میں جو پہلا گولا کڈیا نا تے زمین تھر تھرائی، میں زمین پکڑی پتا زلزلہ آ گیا۔ وہ پھر انہوں نے جیکے بعد دیکھ رہے ٹک دم کیتا نا، میں کو یہ اپنی توپ انڈیاں جواب دیں، میں پھر مینوں کوئی ڈر نہیں سی۔ تے دوسرا واقعہ یہ ہویا کہ اسی اتھے بیٹھے جو پہلے گولے چلے، روٹی دا ٹائم سی، روٹی آندی منڈیا تے انڈیا والے آ کے جہاز
ਤੇ ਗੋਲੇ ਮਾਰਨੇ ਸ਼ੁਰੂ ਕਰ ਦਿੱਤੇ। ਮੈਂ ਉੱਥੇ ਬੈਠਾ ਰਿਹਾ ਰੋਟੀਆਂ ਕੋਲ, ਉੱਥੇ ਕੁੱਤੇ ਬੜੇ ਸੀ। ਕਿਹੜੀ ਜਗ੍ਹਾ ਸੀ ਇਹ? ਜੀ ਖੇਮਕਰਨ ਦਾ ਇਲਾਕਾ। ਅੱਛਾ ਵੀ ਖੇਮਕਰ। ਜੇ ਉਧਰੋਂ ਗੋਲਾ ਆਉਂਦਾ ਕੁੱਤੇ ਇੱਧਰ ਭੱਜਦੇ, ਇੱਧਰੋਂ ਜਾਂਦੇ ਉੱਧਰ ਭੱਜਦੇ। ਮੈਂ ਕਿਹਾ ਕੁੱਤੇ ਜਵਾਨਾਂ ਦੀਆਂ ਰੋਟੀਆਂ ਚੁੱਕ ਲੈਣਗੇ, ਤੇ ਮੈਂ ਉਹਨਾਂ ਕੋਲ ਬਹਿ ਗਿਆ, ਬਾਕੀ ਮੋਰਚਾ ਹੀ ਭੱਜ ਗਏ। ਜਦੋਂ ਉਹ ਵਾਪਸ ਆਏ, ਵਾਪਸ ਆ ਕੇ ਤੇ ਉਹਨਾਂ ਨੂੰ ਮੈਂ ਕਿਹਾ ਰੋਟੀ ਖਾਓ। ਉਹਨਾਂ ਰੋਟੀ ਖਾਧੀ, ਉਹ ਨੀਚੇ ਉਹ ਸਾਡਾ ਸੱਤਿਆਨਾਸ਼ ਕਰ ਦਿੱਤਾ ਸੀ ਇੰਡੀਅਨ ਇੰਡੀਆ ਨੂੰ। ਅਸੀਂ ਉਹ ਮੂੰਹ ਦੀ ਖਵਾਈ ਕਿ ਇੰਡੀਆ ਤਾਕਤ ਹੀ ਨਾ ਰਹੀ, ਉਹਦੀ ਕਮਰ ਟੁੱਟ ਗਈ। ਅੱਛਾ, ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਸਾਥੀ ਸੀ ਉਸ ਜੰਗ ਦੇ ਦੌਰਾਨ, ਜਿਹਨਾਂ ਨੇ ਬੜੇ ਜਜ਼ਬੇ ਨਾਲ ਜੰਗ ਲੜੀ? ਸਾਰੇ ਸੀ। ਇਹਦਾ ਅਬੂ ਸੀ ਇਹ ਮੁੰਡੇ ਦਾ ਸ਼ਹੀਦ, ਬੜੇ ਬੜੇ ਜਵਾਨ ਰਹੇ ਨੇ, ਗੁਲਾਮ ਅਹਿਮਦ ਮੁਖਤਲਿਫ ਨਾਮ ਸਾਨੂੰ ਬੜੇ ਰਹੇ, ਕਿਸੇ ਨੇ ਪਿੱਛਾ ਨਹੀਂ ਦਿਖਾਇਆ। ਮੇਰੀ ਮਾਂ ਦੀ ਨਸੀਹਤ ਇਹ ਸੀ, ਜਦੋਂ ਮੈਂ ਆਉਂਦਾ ਜਾਂਦਾ, ਮੇਰੀ ਮਾਂ ਨੇ ਆਖਿਆ ਜੇ ਤੂੰ ਅਗਲੇ ਪਾਸੋਂ ਗੋਲੀ ਖਾ ਕੇ ਆਇਓ ਤਾਂ ਮੈਂ ਤੈਨੂੰ ਬਖਸ਼ ਦੂੰਗੀ, ਜੇ ਪਿਛਲੇ ਪਾਸੋਂ ਗੋਲੀ ਹੋਈ ਮੈਂ ਤੈਨੂੰ ਬਖਸ਼ਣਾ ਕੋਈ ਨਹੀਂ। ਵਾਜੀ ਮਾਂ ਦਾ ਜਜ਼ਬਾ ਹੀ। ਮਾਂ ਇੱਕ ਦਫ਼ਾ ਐਸੇ ਹੋਇਆ ਸੀ ਕਿ ਅਫਵਾਹ ਫੈਲਾਤੀ ਕਿ ਨਜ਼ੀਰ ਜਿਹੜਾ ਸ਼ਹੀਦ ਹੋ ਗਿਆ। ਅੱਛਾ। ਇਹ ਜਦੋਂ ਜੰਗ ਬੰਦੀ ਹੋਈ ਆ ਨਾ, ਇਸ ਤੋਂ ਪਹਿਲੇ ਕੁਛ ਅਰਸਾ, ਮੇਰੀ ਬਰਾਦਰੀ ਦੀ ਮੰਜੀਆਂ ਮੁੱਦੀਆਂ ਹੋਈਆਂ ਪਈ ਵੀ ਸਾਡਾ ਬੰਦਾ ਸ਼ਹੀਦ ਹੋ ਗਿਆ। ਸ਼ਹੀਦ ਹੋ ਗਿਆ ਸੀ। ਅੱਲਾ ਦੀ ਕੁਦਰਤ ਇਹ ਕਿ ਉਹਨਾਂ ਨੇ ਛੁੱਟੀਆਂ 17 ਦਿਨ ਤੋਂ ਬਾਅਦ ਖੋਲੀਆਂ, ਅਤੇ ਮੇਰਾ ਪਹਿਲਾ ਨੰਬਰ ਪਾਤਾ ਵੀ ਜਾ। ਮੈਂ ਆਇਆ ਅਤੇ ਘਰ ਆਇਆ ਅਤੇ ਮੈਂ ਦੀਵਾਰ ਬੂਹਾ ਖੜਕਾਵਾਂ, ਕੋਈ ਨਾ ਖੋਲ੍ਹੇ। ਉਹ ਇਹ 'ਚ ਬੈਠੇ ਆ ਬੰਦੇ, ਅਗਰ ਬਜ਼ੁਰਗ ਸਨ, ਅਗਰ ਯਾਰ ਰੂਹ ਆ ਜਾਂਦੇ। ਅੱਛਾ। ਮੈਂ ਭੱਜ ਕੇ ਛਾਲ ਮਾਰ ਕੇ ਕੰਧ ਟੱਪਿਆ, ਟੱਪ ਕੇ ਅਤੇ ਮੈਂ ਆਖਿਆ ਮੈਂ ਰੂਹ ਨਹੀਂ, ਮੈਂ ਉਹੋ ਹੀ ਬੰਦਾ ਆਇਆ ਬੈਠਾ। ਅੱਛਾ ਅੱਛਾ, ਪੂਰਾ ਹੀ ਆਇਆ। ਹਾਂ, ਮੈਂ ਆਖਿਆ ਉਹੋ ਹੀ ਬੰਦਾ। ਇਸ ਤਰ੍ਹਾਂ ਦੇ ਹੀ ਉਹ ਟਾਈਮ। ਹੋਰ ਰਾਈਫਲ ਹੀ ਆ ਸਾਡੇ ਕੋਲ, ਸਾਜ਼ੋ ਸਮਾਨ ਕੋਈ ਨਹੀਂ। ਦੂਸਰਾ ਸਾਡੇ ਅਸਲੇ 'ਤੇ ਜਦੋਂ ਅਸਲਾ ਪਿਆ ਹੋਵੇ ਨਾ, ਤੇ ਕਾਫੀ ਸੰਤਰੀ ਖੜੇ ਹੁੰਦੇ, ਨਿਗਰਾਨ ਬਹੁਤ ਹੁੰਦੇ ਆ। ਅੱਲਾ ਦੀ ਕੁਦਰਤ ਇਹ ਕਿ ਸਿਪਾਹੀ ਸਾਡੀ ਥੋੜ੍ਹੀ ਸੀ, ਅਤੇ ਬਰੂਦ 'ਤੇ ਕੋਈ ਨਹੀਂ ਬੈਠਾ। ਮੈਂ ਕਬੂਤਰ ਵੇਖਿਆ ਆਪਣੀ ਅੱਖਾਂ ਨਾਲ ਬੈਠੇ ਉਹਦੇ ਉੱਤੇ। ਅੱਛਾ। ਕੋਈ ਉੱਥੇ ਗੋਲਾ ਨਹੀਂ ਵਰਤ ਲਿਆ, ਕੋਈ ਗੱਲ ਨਹੀਂ ਬਗੈਰ ਪਿਆ। ਯਾਨੀ ਜਿਹੜੀ ਤੁਸੀਂ ਉਹ ਜੰਗਾਂ ਲੜੀਆਂ ਨੇ, ਤੁਸੀਂ ਆਪਣੇ ਜਜ਼ਬੇ 'ਤੇ ਲੜੀਆਂ? ਜਜ਼ਬੇ 'ਤੇ, ਇਮਾਨੀ ਜਜ਼ਬੇ। ਸਾਡੇ ਕੋਲ ਵੈਸੇ ਜਿਹੜੇ ਔਜ਼ਾਰ ਹਥਿਆਰ ਕੋਈ ਨਹੀਂ, ਕਾਬਿਲ ਨਹੀਂ ਸੀ, ਕਾਬਿਲ ਕੋਈ ਨਹੀਂ। ਯਾਨੀ ਮੁਸਲਮਾਨ ਦੇ ਨਾਤੇ ਹੋਣ ਦੇ, ਯਾਨੀ ਸਾਡੇ ਕੋਲ ਬਹੁਤ ਜਜ਼ਬਾ ਹੈ, ਬੜਾ ਜਜ਼ਬਾ। ਮੈਂ ਇਸ ਜੰਗ ਦੇ ਵਿੱਚ, ਉਸ ਦੇ ਵਿੱਚ ਮੇਰੇ 'ਤੇ ਮੋਰਚਾ ਵੀ ਡਿੱਗ ਪਿਆ ਸੀ। ਅੱਛਾ। ਇਤਨੀ ਮੇਰੀ ਗਰਦਨ ਰਹਿ ਗਈ ਸੀ, ਮੇਰੇ ਸਾਥੀਆਂ ਨੇ ਉਹ ਲਗਾ ਕੇ ਚਾਰੋ ਤਰੋ ਖੁਦਾਲ ਕੇ ਮੈਨੂੰ ਕੱਢਿਆ, ਆਈ ਮੈਂ ਤੁਹਾਡੇ ਸਾਹਮਣੇ ਬੈਠਾ। ਮੌਤ ਨੂੰ ਮੈਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਭਾਈ ਸਾਹਿਬ। ਵਾਜੀ ਵਾਜ। ਇੱਕ ਦਫ਼ਾ ਮੈਂ ਬਰੂਦ ਫਾਇਰ ਕਰਾ ਰਿਹਾ ਸਾਂ, ਉਹ ਬੱਚੇ ਨੇ ਵਿੱਚ ਸੁੱਟ ਦਿੱਤਾ ਮੋਰਚੇ, ਉਹ ਮੈਂ ਚੁੱਕ ਕੇ ਬਾਹਰ ਫੈਂਕ ਦਿੱਤਾ। ਅਗਰ ਨਾ ਫੈਂਕਦਾ ਮੇਰਾ ਰੇਜ਼ਾ ਰੇਜ਼ਾ ਹੋ ਜਾਂਦਾ। ਅੱਛਾ। ਇੱਕ ਦਫ਼ਾ ਮੈਂ ਰਨ ਕਾਸ਼ਿਤ ਸਾਂ ਲੜਾਈ 'ਚ, ਅਤੇ ਮੁੰਡਿਆਂ ਨੂੰ ਮੈਂ ਆਖਿਆ ਜਾਓ ਜਾ ਕੇ ਲਿਸਨਿੰਗ ਪੋਸਟ 'ਤੇ ਜਾਓ, ਉਤਾਰਾਂ ਤੂਰਾਂ ਵੇਖੋ। ਉਹ ਮੁੰਡੇ ਰਾਸਤੇ ਦੇ ਵਿੱਚ ਬਹਿ ਗਏ, ਰੋਣ ਲੱਗ ਪਏ। ਮੈਂ ਗਿਆ, ਮੈਂ ਜਾ ਕੇ ਚੈੱਕ ਕੀਤਾ, ਮੈਨ ਲੱਗੇ ਸੀ, ਐਂਟੀ ਟੈਂਕ ਐਂਟੀ ਪਰਸਨਲ। ਅਗਰ ਮੈਨਾਂ 'ਤੇ ਕਿਤੇ ਪੈਰ ਆ ਜਾਂਦਾ, ਮੇਰੇ ਪਰ ਖੱਚੇ ਉੱਡ ਜਾਂਦੇ। ਬਚਾਉਣ ਵਾਲਾ ਕਿਹੜੇ, ਖੁਦਾ ਦੀ ਜ਼ਾਤ ਸੀ, ਮੈਂ ਵਾਪਸ ਆ ਗਿਆ। ਇੱਕ ਵਾਰੀ ਪਹਾੜਾਂ ਤੋਂ ਡਿੱਗ ਪਿਆ ਸਾ, ਰੇਜ਼ਾ ਰੇਜ਼ਾ ਹੋ ਜਾਂਦਾ। ਇਹ ਅੱਲਾ ਦੇ ਕਰਸ਼ਮੇ ਨੇ, ਅੱਲਾ ਦੇ ਕੰਮ ਨੇ। ਮੈਂ ਤੁਹਾਡੀ ਉੱਥੇ ਦੌਰਾਨ ਜੰਗ ਕੀ ਰੈਂਕ ਸੀ? ਮੇਰਾ ਉਸ ਵਕਤ ਪਹਿਲੀ ਜੰਗ ਮੈਂ ਸਿਪਾਹੀ ਸਾਂ, ਦੂਰੀ ਜੰਗ ਮੈਂ ਹਵਾਲਦਾਰ ਸਾਂ। ਤੁਸੀਂ ਬਤੌਰ ਹਵਾਲਦਾਰ ਫਿਰ ਰਿਟਾਇਰ ਹੋਏ ਹੋ? ਹਾਂਜੀ, ਮੈਂ ਇਸੇ ਫਿਰ। ਔਰ ਬੜੀ ਅੱਛੀ ਜੰਗ ਲੜੀ ਆ, ਪੁਜ਼ੀਸ਼ਨ ਬਹੁਤ ਜ਼ਿਆਦਾ, ਸਾਡੇ ਕੋਲ ਹਥਿਆਰਾਂ ਦੀ ਬਹੁਤ ਕਮੀ। ਹੁਣ ਅੱਲਾ ਦੇ ਫਜ਼ਲੋ ਕਰਮ ਨੇ ਸਾਡੀ ਫੌਜ ਦੀ ਤਰਫ, ਇਹ ਮੁਲਕ ਦੀ ਤਰਫ ਕੋਈ ਬੈਲੀ ਅੱਖ ਵੇਖੇ ਤਾਂ ਅਸੀਂ ਉਹਦੀ ਅੱਖ ਵੀ ਕੱਢ ਲੈਂਗੇ, ਇੰਨੀ ਸਾਡੇ ਜ਼ਰੂਰਤ ਹੈ। ਵੈਰੀ ਗੁੱਡ। ਹੁਣ ਇਤਨੇ ਮਮਾਲਕ ਨੇ ਪਾਕਿਸਤਾਨ ਦਾ ਸਿਪਾ ਸਲਾਰ ਨੂੰ ਤਰਜੀਹ ਦਿੰਦੇ ਆ, ਪਾਕਿਸਤਾਨ ਦੀ ਫੌਜ ਨੂੰ ਤਰਜੀਹ ਦਿੰਦੇ ਆ। ਸਾਨੂੰ ਅੱਲਾ ਤਾਲਾ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਅਤੇ ਜਿਹੜੀਆਂ ਜ਼ਿੰਦਗੀਆਂ ਦੇਵੇ, ਅਤੇ ਬੜੀ ਅੱਛੀ ਫੌਜ ਆ, ਨੰਬਰ 1 ਫੌਜ ਪਾਕਿਸਤਾਨ ਦੀ ਫੌਜ। ਸਿਪਾ ਸਲਾਰ ਇੱਕ ਤੋਂ ਚੜ੍ਹਦਾ ਸੋ ਚੜ੍ਹਦਾ ਰਹੀ ਲੋਧੂ ਸੀ, ਜ਼ਿਆ ਸਾਹਿਬ ਉਹਦੂ ਮੈਂ ਕਿਹਦੀ ਕਿਹਦੀ ਕਰਾਂ ਬਈ, ਸਭ ਤੋਂ ਬਿਹਤਰੀਨ ਆਦਮੀ ਆਏ ਨੇ। ਅੱਛਾ, ਤੁਸੀਂ ਅੱਜ ਦੀ ਜਿਹੜੀ ਸਾਡੀ ਨਵੀਂ ਫੌਜ ਹੈ, ਹਾਂ, ਉਹਨੂੰ ਕੀ ਮਸ਼ਵਰਾ ਦੇ ਫੌਜ ਰਿਜੂ ਕਰਨ ਨਾ ਕਰਨ? ਮੈਂ ਮਸ਼ਵਰਾ ਇਹ ਦੇਣਾ ਵੀ ਫੌਜ ਨੂੰ ਪੜ੍ਹ ਲਿਖ ਕੇ ਜ਼ਰੂਰ ਜੈਨ ਕਰਨ, ਫੌਜ 'ਚ ਜਾਣ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਕੀ ਹੈ ਸਾਡਾ ਆਉਣ ਦਾ, ਦੁਨੀਆ 'ਤੇ ਕੀ ਮਕਸਦ ਸੀ। ਇਹ ਸ਼ਹਾਦਤ ਨੂੰ ਜਿਹੜਾ ਹੈ ਨਾ, ਸਮਝਦੇ ਆ ਵੀ ਐਸੇ ਸ਼ਹਾਦਤ ਬੜੀ ਮੁਸ਼ਕਲ ਹੈ, ਬੜਾ ਰੁਤਬਾ। ਹਾਂ, ਰੁਤਬਾ ਅੱਲਾਹ ਤਾਲਾ ਬੜੀ ਕਰਮਨਵਾਜ਼ੀ,
ਕਿ ਐਸੀ ਕੋਈ ਬਾਤ ਨਹੀਂ। ਮੈਂ ਇੰਡੀਆ ਦੇ ਵਿੱਚੋਂ ਜਹਾਜ਼ ਦੀ ਟੈਂਕੀ ਚੁੱਕ ਲਿਆਇਆ ਉਹਨਾਂ ਦੀ ਨੋ ਮੈਨ ਲਾਈਨ ਤੋਂ। ਅੱਛਾ। ਹਾਂਜੀ, ਇਹ ਜੰਗ ਦੇ ਦੌਰਾਨ? ਜੰਗ ਦੇ ਦੌਰਾਨ ਮੈਂ ਲਾਇਆ ਸਾ। ਉਹ ਖੌਫ ਨਹੀਂ ਆਇਆ? ਨਾ ਨਾ, ਕੋਈ ਖੌਫ ਨਹੀਂ। ਸਾਡਾ ਕਰਨਲ ਨੂੰ ਕਿਸੇ ਨੇ ਦੱਸਿਆ ਜੀ ਉਹ ਨਜ਼ੀਰ ਨੇ ਇਹ ਕੀਆ। ਹਾਲਾਂਕਿ ਮੇਰੇ ਕੋਲ ਵਜ਼ਨ ਸਪੂਨ ਜਾਂ ਡੀ ਆਰ ਏਟ ਰਾਈਫਲ ਟੈਲੀਫੋਨ ਬੜਾ ਬਹੁਤ ਸੀ, ਉਹ ਵੀ ਸਿਰ 'ਤੇ ਮੈਂ ਰੱਖ ਕੇ ਲਿਆ ਕੇ ਅਤੇ ਸੁੱਟ ਦਿੱਤਾ। ਉਹਨੇ ਆਖਿਆ ਭਾਈ ਇੱਧਰ ਨਾ ਫੈਂਕੋ, ਮੇਰੇ ਪਾਸ ਫੈਂਕੋ। ਮੈਂ ਤਾਂ ਲਿਆਇਆ ਮੋਰਚੇ 'ਤੇ ਪਾਉਣ ਨੂੰ, ਅਤੇ ਮੋਰਚੇ ਪਾ ਲਾਂਗੇ ਤਾਂ ਸੇਫ ਹੋ ਜੂੰ। ਉਹਨੇ ਆਖਿਆ ਇੱਧਰ ਫੈਂਕੋ, ਅਤੇ ਬੜੀ ਅੱਲਾਹ ਦੀ ਕਰਮ ਨਵਾਜ਼ੀ ਮੇਰਾ ਰਿਹਾ ਨਾਮ ਆ। ਕੋਈ ਐਸੀ ਵੈਸੀ ਤੂੰ ਚੁੱਪ ਚੂਚ ਤਾਂ ਨਹੀਂ? ਤੁਹਾਨੂੰ ਫਿਰ ਕੋਈ ਨਾਮ ਕਿ ਨਾਮ ਵੀ ਮਿਲਿਆ? ਨਹੀਂ, ਇਨਾਮ ਦੇ ਨਜ਼ਰੀਏ ਨਾਲ ਹੀ ਨਹੀਂ ਸਾਰੇ ਨਾਮ ਦੇ ਨਾਲ ਲਿਆਇਆ। ਮੈਂ ਤਾਂ ਲਿਆਇਆ ਸੀ ਸਿਰਫ ਆਪਣੀ ਪਾਉਣ ਨੂੰ ਮੋਰਚੇ 'ਤੇ, ਐਸੀ ਕੋਈ ਬੁਲਾ। ਚਲੋ ਬਾਬਾ ਜੀ, ਬਣੀ ਮਿਹਰਬਾਨੀ, ਤੁਸੀਂ ਬੜੀ ਕੀਮਤੀ ਵਕਤ 'ਚੋਂ ਟਾਈਮ ਦਿੱਤਾ। ਨਾਜ਼ਰੀ, ਮੈਂ ਉਮੀਦ ਕਰਨਾ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏਗੀ, ਅਤੇ ਆਪਣੇ ਹੋਸਟ ਗੁਲਾਮ ਉਸਫਤ ਸਿੰਧੂ ਨੂੰ ਦਿਓ ਇਜਾਜ਼ਤ। ਮਿਲਾਂਗੇ ਨੈਕਸਟ ਵੀਡੀਓ 'ਚ। ਅੱਲਾਹ ਹਾਫਿਜ਼।